अस्सलामुअलैकुम मेरी यूट्यूब फैमिली, मेरे वीरो, मेरे भैनों, मेरे भ्राओ, की हाल चाल है। आज मैं तुहाडे नाल एक जबरदस्त जी रेसिपी शेयर करन लगे हैं। नाम ना मैं दसना है तो ना मैं हजे तुहाडे नाल गल करनी है, ये तुसी आप ही जज करना, तो मेरे नाल नाल रहना, मेरी वीडियो देखियो ताकि एंड तक जाके तुहानू पता तो लगे बनया की है। ऐ उहदे वास्ते चिकन जिहड़ा ना असी बोनलैस हड्डियां तो बगैर छोटे छोटे बना के इनू उबलना रख दिता। ये थोड़ा जहा असी नमक पाया ते थोड़ा जहा पानी पाया। हुण इनू असी इस तरह हल्की जी अग दे उत्ते हल्की आँच से जिवें बीबियां कहिंदियां हुंदियां वो रख लिया ताकि पानी सुक जाए। इधर आलू जिहड़े उबलने वास्ते रख दिते आ। आलूआं दे विच वी असी थोड़ा जहा नमक पाता ताकि इहदा वी जिहड़ी अपनी इहदी मिठास वाला टेस्ट हुंदा वह बदल जाए, थोड़ा कोई नवा टेस्ट बन जाए। यह छोटे छोटे जे पीस बना ले ताकि बाद विच अगले काम दे विच सानू आसानी होवे। अगर वड्डे पीस होणगे तो थोड़ी जी परेशानी हो जाती है, थोड़ा मेहनत ज़्यादा करनी पैंदी है। तो नाल नाल मैं तुहानू इह वी दसां, इह जिहड़ा ना साडा राई फ्रूट इह वी असीं कट के रख लिया टोकरी दे विच पा के। प्याज़ इहनू ए नाल हरिया मिर्चां ग्रैंड करके रख लीएं, ये भी नाल नाल तुहानू बाद ही दसूँगा जिथे इन्हें जरूरत पई भी करना की है, किवें इस्तेमाल आ। यह हुण तकरीबन इहदा पानी खुश्क हो गया ते आपां हुण जिहड़ा ना इहनू चैक कर लैंदे, थोड़ा जिहा होर भी कोई रहत नहीं गई कसर। हुण इहनू अग बंद कर दिंदे आपां, अग बंद हो गई। तो नाल मैं भी गल दसां, चुल्हा भी साडा नवां है बिल्कुल, इसे तनखाह ते लिया सी ते उहदे उत्ते इह काम हुंदा पिया। यह हुण असीं थोड़ा जिहा हिला लैंदे हां ताकि अपना बर्तन गर्म हुंदा ना थले सड़ ना जाए। यह भी जे आलू जोड़े है ये उबलने शुरू हो गए, इस वास्ते असी इन्हों ढक दिता, अग थले चलती पई है। असी हुण आ जाते हैं इधर, यह देखो साडा राई फ्रूट चेक की, आओ वाह जी वाह, उबाले खा रहा हूँ तो चंगे तरह टका के, ये तो उबलता पे अल्लाह ही अल्लाह, जल्दी काम हो जाने इंशाल्लाह अपना। हम चेक करते हैं अपना थोड़ा जहा नाल करके ना तोड़ के चेक किया हो गया कि नहीं हो गया। अग बंद कर दी, हुण यह टोकरी रख ली, टोकरी रख लो कि जाली रख लो जो तुहाडे कोल मयसर होवे। इहदा पानी कढ़ांगे आपां इहदे विच उल्टा दे के, आलू इहदे विच टोकरी जिहड़ा जिहनूं पानी थले गिर जूगा, सिंक जिहड़ा बणिया होया इहदे विच, ताकि सानूं जिहड़ा ना अगला मरहला होर आसान हो जाए। यह हुण आलू उल्टा ते पानी देखो गर्म गर्म पानी का धुआं मेरे कैमरे नूं भी उहने जिहड़ा ना अन्ना कर दिता। यह हुण टोकरी च पा के आलू रखे हुए ताकि अच्छी तरह का पानी जिहड़ा ना खुश्क हो जाए, नुचड़ जाए थले। राई फ्रूट, यह दूसरा मसाला जिहा हरिया मिर्चा वाला जिहड़ा बनाया सी, आलू इहो जिहड़ा असी चिकन दे फ्राई किया सी ना थोड़ा जिहा उबालिया सी, ये उहदे पीस आ उबले हुए। इन्हों ने असी पखे के थले आके बैठ गए, ये छोटे छोटे जे जर्रे जे बनावांगे बरीक बरीक पीस ताकि अगे कम आवे। तो साढ़े आ देखो ना इस तरह बिल्कुल हाथ के नाल ही मसल मसल के उबले होंगे, एवं थोड़ा थोड़ा बस यदा इन्ना ही रौला होंगे कि गर्म होंगे। आ इस तरह का असी जो जर्रा जे बरीक बरीक सफूफ जहा बना लिया, ये हूँ असी दूसरे मसाले मिक्स करने हैं फिर अगले स्टेप पर जावांगे। यह देखो माशाल्लाह कितना प्यारा लगता पे, की कहना होंगे उन्हों जर्रे जर्रे जे छोटे छोटे जे उबले हुए बड़े टेस्टी जे। ये असी थोड़ा जहा आयल पा लिया, घ्यो पा लो जो तुहाडा दिल करता हो, जो तुसी घर च इस्तेमाल करते होवो। उहदे विच फिर असी यह हुण प्याज रख लैणे आ, विच उहनूं फ्राई करना भुनना है। पंजाबियों दे विच जिवें बीबियां कहिंदियां हुंदियां भोनी ला लैणी आ भुन, ताकि इहदा जिहड़ा ना कच्चे वाला ताज़े वाला जिहड़ा ना टेस्ट खत्म हो के इहदे अपना टेस्ट बन जाए भुनने वाला। या थोड़ा हिलावांगे उहनूं भुन्नांगे, वो हल्का ब्राउन जिहा जिवें कहिंदे हुंदे इदां कर लांगे थोड़ा जिहा। हुण अगे चलांगे असीं जिहड़ा मिर्चां वाला सफूफ जिहा बनाया सी ग्रैंड करके अपना, हरिया मिर्चां जे वो सारा वह भी विच ही पा के कट्ठे नूं मिक्स करदे रहांगे। हिला रहे हां असीं, मैं तो भाई लकड़ी की डोई रखी हुई है, डोई नहीं बल्कि उन्हें तो चमचा कहना चाहिए,
ਤੁਹਾਡੇ ਕੋਲ ਜੋ ਹੋਵੇ ਤੁਸੀਂ ਉਹ ਇਸਤੇਮਾਲ ਕਰ ਲਓ। ਇਹ ਡੋਈ ਬੜੇ ਕੰਮ ਦੀ ਸ਼ੈ ਆ, ਖਾਣ ਦੇ ਕੰਮ ਵੀ ਆਉਂਦੀ ਅਤੇ ਬਣਾਉਣ ਦੇ। ਇਹ ਵਿੱਚ ਅਸੀਂ ਗਰਮ ਮਸਾਲਾ ਪਾ ਲਿਆ, ਜਿਹੜਾ ਨਾ ਜਿੰਨਾ ਤੁਹਾਡਾ ਮਿਕਦਾਰ ਹੋਵੇ ਜਾਂ ਜਿੰਨਾ ਤੁਸੀਂ ਟੇਸਟ ਪਸੰਦ ਕਰਦੇ ਹੋ। ਇਹ ਕਾਲੀਆਂ ਮਿਰਚਾਂ, ਉਸ ਹਿਸਾਬ ਨਾਲ ਤੁਸੀਂ ਆਪਣੇ ਹਸਬੇ ਜ਼ਾਇਕਾ ਚੀਜ਼ਾਂ ਇਸਤੇਮਾਲ ਕਰ ਲੈਣੀਆਂ। ਮੈਂ ਕਾਲੀ ਮਿਰਚ ਪਾ ਲਈ, ਗਰਮ ਮਸਾਲਾ ਪਾ ਲਿਆ। ਹੁਣ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਅਸੀਂ ਜਿਹੜੇ ਨਾ ਲਾਲ ਮਿਰਚਾਂ ਵੀ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ ਇਸ ਮਸਾਲੇ ਵਾਲਾ। ਲਾਲ ਮਿਰਚਾਂ ਆ ਗਈਆਂ, ਸੁਰਖ ਮਿਰਚ, ਅਤੇ ਤਾਂ ਕਿ ਇਸ ਜਿਹੜਾ ਨਾ ਮਸਾਲਾ ਬਣਦਾ ਪਿਆ ਇਹਦਾ ਟੇਸਟ ਆਪਣਾ ਬਣ ਜਾਵੇ। ਬਾਕੀ ਤਾਂ ਅਸੀਂ ਨਮਕ ਪਾਇਆ ਸੀ ਨਾ, ਥੋੜ੍ਹਾ ਨਮਕ ਇਹਦੇ ਵਾਸਤੇ ਪਾਇਆ। ਹੁਣ ਬਾਕੀ ਜਿਹੜਾ ਗੋਸ਼ਤ ਸੀ ਉਹਦੇ ਵਿੱਚ ਵੀ ਪਾ ਲਿਆ, ਚਿਕਨ 'ਚ ਜਦੋਂ ਆਲੂ ਭੁੰਨੇ ਸੀ ਉਬਾਲੇ ਸੀ ਉਹਦੇ 'ਚ ਵੀ ਅਸੀਂ ਨਮਕ ਪਾਇਆ ਸੀ। ਇਹਨੂੰ ਹੁਣ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ ਥੋੜ੍ਹਾ ਜਿਹਾ ਇਹਦੇ ਭੁੰਨ ਦਵਾ ਕੇ। ਮੇਰੀ ਜਿਹੜੀ ਜ਼ਬਾਨ ਇੱਦਾਂ ਦੀ ਹੋਈ ਆ, ਤੁਸੀਂ ਪਤਾ ਨਹੀਂ ਕਿੱਦਾਂ ਦੀ ਸਮਝਦੇ ਹੋਣੇ ਆ ਮੈਨੂੰ, ਅਤੇ ਗੱਲ ਐਵੇਂ ਕਰਨੀ ਹੁੰਦੀ ਹੈ ਮੈਨੂੰ ਟੁੱਟੀ ਭੱਜੀ ਜੀ। ਤੁਹਾਡੀ ਮਿਹਰਬਾਨੀ, ਤੁਸੀਂ ਸ਼ੇਅਰ ਕਰ ਦਿਓ। ਵਿੱਚ ਆ ਥੋੜ੍ਹਾ ਜਿਹਾ ਅਸੀਂ ਵਾਈਟ ਸਿਰਕਾ ਪਾਵਾਂਗੇ, ਇਹ ਦੇਖ ਲਓ ਕੈਸਾ ਪਿਆਰਾ, ਇਹ ਬੜਾ ਜ਼ਬਰਦਸਤ ਟੇਸਟ ਬਣ ਜਾਂਦਾ। ਫਿਰ ਜਿਹੜਾ ਨਾ ਇਹਦਾ ਟੇਸਟ ਬੜਾ ਜ਼ਬਰਦਸਤ ਬਣ ਜਾਂਦਾ ਕਿ ਗੋਸ਼ਤ ਗੋਸ਼ਤ ਹੀ ਹੁੰਦਾ ਲੇਕਿਨ ਵਿੱਚ ਜੋ ਸਿਰਕਾ ਪਾ ਜਾਵੇ ਨਾ ਉਹਦਾ ਫਿਰ ਆਪਣਾ ਹੀ ਹੋਰ ਟੇਸਟ ਬਣ ਜਾਂਦਾ। ਇਹ ਥੋੜ੍ਹਾ ਜਿਹਾ ਬਸ ਆਪਣੇ ਟੇਸਟ ਦੇ ਮੁਤਾਬਕ, ਮਿਕਦਾਰ ਦੇ ਮੁਤਾਬਕ, ਜ਼ਰੂਰਤ ਦੇ ਮੁਤਾਬਕ ਥੋੜ੍ਹਾ ਥੋੜ੍ਹਾ ਵਿੱਚ ਪਾ ਲੈਣਾ। ਇਹਨੂੰ ਫਿਰ ਹਿਲਾਵਾਂਗੇ ਤਾਂ ਕਿ ਸਾਰੇ ਦੇ ਵਿੱਚ ਮਿਕਸ ਹੋ ਜਾਵੇ। ਹਲਕੀ ਹਲਕੀ ਜੀ ਅੱਗ ਰੱਖਣੀ, ਬਹੁਤੀ ਤੇਜ਼ ਨਹੀਂ ਰੱਖਣੀ ਤਾਂ ਕਿ ਸੜ ਨਾ ਜਾਵੇ ਕੋਈ ਚੀਜ਼। ਸੜ ਗਿਆ ਤਾਂ ਘਰੋਂ ਕੁੱਟ ਪਈ ਤਾਂ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਪਈ। ਆਲੂ ਜਿਹੜੇ ਆਪਾਂ ਉਬਾਲੇ ਸੀ ਉਹ ਵੀ ਇਹਦੇ ਵਿੱਚ ਪਾ ਦੇਣੇ ਆ। ਹੁਣ ਇਹਨੂੰ ਆਪਾਂ ਮਿਕਸ ਕਰਾਂਗੇ ਥੋੜ੍ਹਾ ਥੋੜ੍ਹਾ ਤੋੜ ਤੋੜ ਕੇ ਨਾ ਇਹਦੇ ਵਿੱਚ ਹੀ। ਤੁਹਾਨੂੰ ਮੈਂ ਦੱਸਿਆ ਸੀ ਨਾ ਛੋਟੇ ਛੋਟੇ ਪੀਸ ਇਸ ਵਾਸਤੇ ਬਣਾਇਆ ਤਾਂ ਕਿ ਅੱਗੇ ਕੰਮ ਆਉਣਗੇ, ਆਪਾਂ ਨੂੰ ਜ਼ਿਆਦਾ ਮੁਸ਼ੱਕਤ ਨਹੀਂ ਕਰਨੀ ਪਊਗੀ। ਉਹ ਇਹ ਸੀ ਕਿ ਅਸੀਂ ਇਹਨੂੰ ਥੋੜ੍ਹਾ ਜਿਹਾ ਇਹਨੂੰ ਤੋੜ ਤੋੜ ਕੇ ਇਹਦੇ ਵਿੱਚ ਹੀ ਮਿਕਸ ਕਰ ਦੇਣਾ ਤਾਂ ਕਿ ਹਰ ਚੀਜ਼ ਯਕ ਜਾਨ ਹੋ ਜਾਵੇ ਅਤੇ ਕੋਈ ਚੀਜ਼ ਅਲੱਗ ਅਲੱਗ ਨਾ ਹੋਵੇ। ਇਹ ਹੁਣ ਸਾਡਾ ਮਸਾਲਾ ਇਹ ਤਿਆਰ ਹੋ ਗਿਆ। ਇਹਦੇ ਵਿੱਚ ਹੁਣ ਅਸੀਂ ਉਹ ਜਿਹੜਾ ਚਿਕਨ ਹੈ ਅਸੀਂ ਉਹ ਵੀ ਵਿੱਚ ਪਾਉਂਦੇ ਹਾਂ, ਲੇਕਿਨ ਇਹ ਬਰਤਨ ਛੋਟਾ ਲੱਗਦਾ, ਇਹਨੂੰ ਕਿਸੇ ਖੁੱਲ੍ਹੇ ਜਿਹੇ ਬਰਤਨ 'ਚ ਲੈਣਾ ਚਾਹੀਦਾ। ਇਹਦੇ ਵਿੱਚ ਨਹੀਂ ਪੂਰਾ ਆਉਣਾ, ਇਹਨੇ ਮਿਕਸ ਹੀ ਨਹੀਂ ਹੋਣਾ। ਇਹ ਹੁਣ ਅਸੀਂ ਇਹਨੂੰ ਵੱਡੇ ਬਰਤਨ 'ਚ ਕੱਢ ਕੇ ਇਹਦੇ 'ਚ ਹੁਣ ਮਿਕਸ ਕਰਨਾ। ਮਿਕਸ ਕਰਨ ਦਾ ਮਕਸਦ ਇਹੀ ਹੈ ਨਾ ਕਿ ਹਰ ਚੀਜ਼ ਮਸਾਲਾ ਹੋਵੇ ਜਾਂ ਚਿਕਨ ਸੀ, ਆਲੂ ਆ, ਜੋ ਵੀ ਚੀਜ਼ ਆ, ਪਿਆਜ਼ ਹੋ ਗਏ, ਮਿਰਚਾਂ ਮੁਰਚਾਂ, ਹਰ ਚੀਜ਼ ਜਿਹੜੀ ਨਾ ਹਰ ਜਗ੍ਹਾ ਦੇ ਉੱਤੇ ਹਰ ਜ਼ਰੇ ਦੇ ਨਾਲ ਬਰਾਬਰ ਮਿਕਦਾਰ ਵਿੱਚ ਲੱਗ ਜਾਵੇ। ਇਹ ਨਾ ਹੋਵੇ ਇੱਕ ਲੁਕਮਾ ਲਈਏ ਤਾਂ ਜਿਹੜਾ ਨਾ ਜ਼ਿਆਦਾ ਮਿਰਚ ਹੋਵੇ ਤਾਂ ਅਗਲੇ ਦੇ ਉੱਤੇ ਬਿਲਕੁਲ ਹੀ ਫੋਕਾ ਹੋ ਜਾਵੇ। ਇਹਨੂੰ ਇਸ ਵਾਸਤੇ ਅੱਛੀ ਤਰ੍ਹਾਂ ਇੱਥੇ ਅਸੀਂ ਮਿਕਸ ਕਰ ਲੈਣਾ, ਅੱਛੀ ਤਰ੍ਹਾਂ ਦਾ ਜਿਹੜਾ ਨਾ ਕਰਨਾ। ਇਹ ਹੁਣ ਉਜ਼ੈਰ ਖਾ, ਹਾਂਜੀ ਬਈ ਉਜ਼ੈਰ ਕਿਵੇਂ? ਵਾਹ ਜੀ ਵਾਹ, ਉਜ਼ੈਰ ਕਹਿੰਦਾ ਬੜਾ ਜ਼ਬਰਦਸਤ ਆ, ਟੇਸਟੀ ਆ ਮਸਾਲਾ। ਇਹ ਅਸੀਂ ਰੋਲ ਬਣਾਇਆ, ਰੋਲ ਬਣਾ ਕੇ ਉਹਦੇ ਉੱਤੇ ਅਸੀਂ ਇਹ ਮਸਾਲਾ ਪਾ ਕੇ ਛੋਟੇ ਛੋਟੇ ਇਸ ਤਰ੍ਹਾਂ ਦੇ ਰੋਲ ਬਣਾ ਲਏ। ਉਹ ਟਿੱਕੀਆਂ ਜਿਹੜੀਆਂ ਸੀ, ਮੈਨੂੰ ਸੋਰੀ, ਉਹਨੂੰ ਮੈਂ ਰੋਲ ਕਹਿ ਦਿੱਤਾ। ਇਸ ਤਰ੍ਹਾਂ ਦੇ ਤੁਸੀਂ ਛੋਟੇ ਛੋਟੇ ਰੋਲ ਬਣਾ ਲੈਣੇ ਆ ਮੈਦੇ ਦੇ। ਉਹਨੂੰ ਫਿਰ ਜਿੱਦਾਂ ਦਾ ਤੁਹਾਡੇ ਕੋਲ ਬਰਤਨ ਹੋਵੇ, ਵੱਡਾ ਹੋਵੇ ਤਾਂ ਬਹੁਤੇ ਰੱਖ ਲਓ, ਛੋਟਾ ਹੋਵੇ ਤਾਂ ਦੋ ਦੋ ਮਿੰਟ ਰੱਖ ਲਓ। ਉਹਨੂੰ ਵਿੱਚ ਫਰਾਈ ਕਰ ਲੈਣਾ, ਜਦੋਂ ਇੱਕ ਚੀਜ਼ ਪਕੌੜਿਆਂ ਤਰ੍ਹਾਂ ਪੀਲੀ ਆਪਣਾ ਬਰਾਊਨ ਜੀ ਹੋ ਜਾਵੇ, ਤਲੀ ਜਾਵੇ, ਇੱਕ ਸਾਈਡ ਇਸ ਤਰ੍ਹਾਂ ਦੀ ਹੋ ਜਾਵੇ, ਉਹਨੂੰ ਫਿਰ ਸਾਈਡ ਪਲਟਾ ਕੇ ਦੂਸਰੀ ਕਰ ਲੈਣੀ। ਤਾਂ ਜਾਲੀ 'ਚ ਰੱਖੋਗੇ ਉਹਦਾ ਇਹ ਹੁੰਦਾ ਜਿਹੜਾ ਵਿੱਚ ਆਇਲ ਹੁੰਦਾ ਨਾ ਉਹ ਨੁੱਚੜ ਜਾਂਦਾ, ਫਿਰ ਜ਼ਿਆਦਾ ਆਇਲੀ ਨਹੀਂ ਲੱਗਦਾ। ਇਹ ਦੇਖੋ ਕਿਵੇਂ ਬਣੇ ਪਏ, ਬੜੇ ਪਿਆਰੇ ਲੱਗਦੇ ਆ, ਸਮੈਲ, ਟੇਸਟ, ਹਰ ਚੀਜ਼ ਚਸਕਾ, ਕਮਾਲ। ਇਹ ਹੁਣ ਬੱਚੇ ਸ਼ੁਰੂ ਹੋ ਗਏ ਖਾਣ ਨੂੰ। ਉਜ਼ੈਰ ਕਹਿੰਦਾ ਬਹੁਤ ਮਜ਼ੇਦਾਰ ਆ, ਟੇਸਟੀ ਆ, ਜ਼ਬਰਦਸਤ ਆ, ਲੱਗੇ ਹੋਏ ਆ। ਮਾਸ਼ਾਅੱਲਾ, ਤਿੰਨ ਬੱਚੇ, ਦੋ ਭਤੀਜੇ ਆ, ਇੱਕ ਮੇਰਾ ਬੇਟਾ। ਮਾਸ਼ਾਅੱਲਾ ਮਾਸ਼ਾਅੱਲਾ, ਅੱਲਾਹ ਤਾਲਾ ਤੁਹਾਨੂੰ ਬਰਕਤ ਦੇਵੇ, ਤੁਹਾਡੇ ਰਿਜ਼ਕ ਵੀ, ਅਤੇ ਤੁਸੀਂ ਵੀ ਇਹੋ ਜਿਹੇ ਮਜ਼ੇਦਾਰ ਚੀਜ਼ਾਂ ਖਾਓ। ਉਮੈਰ ਸਾਹਿਬ ਕੋਈ ਆਪਣੀ ਮਸਤੀ 'ਚ ਲੱਗਿਆ ਹੋਇਆ, ਉਹ ਕੀਬੋਰਡ ਤੋੜਿਆ ਹੋਇਆ ਉਹਨੇ, ਉਹਦੇ ਨਾਲ ਖੇਡਦਾ ਪਿਆ, ਉਹਨੂੰ ਹਜੇ ਭੁੱਖ ਕੋਈ ਨਹੀਂ। ਜਦੋਂ ਭੁੱਖ ਲੱਗੂਗੀ ਇਹ ਵੀ ਨਾਲ ਸ਼ਾਮਿਲ ਹੋ ਜਾਊਗਾ। ਹੁਣ ਮੈਂ ਕਰਦਾ ਆਪਣੀ ਵੀਡੀਓ ਦਾ ਇਖਤਤਾਮ, ਮੇਰੇ ਚੈਨਲ ਨੂੰ ਸਪੋਰਟ ਕਰਿਓ। ਅੱਲਾ ਹਾਫਿਜ਼।